ਬਿਸਮਿਲ੍ਲਾਹਿਰਰਹਿਮਾਨਿਰਰਹੀਮ ਅਸਲਾਮ ਅਲੈਕਮ, ਵੈਲਕਮ ਕਰਦੇ ਵੀ ਅਨਦਰ ਵਲੌਗ ਦੇ ਵਿੱਚ। ਉਮੀਦ ਕਰਦਾ ਮੇਰੇ ਭੈਣ ਭਾਈ ਸਾਰੇ ਠੀਕ ਹੋਣਗੇ, ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ, ਸ਼ਾਦੋ ਬਾਦ ਰੱਖੇ, ਹਰ ਆਉਣ ਵਾਲੇ ਦੁੱਖ ਤਕਲੀਫ ਤੋਂ ਨਜਾਤ ਦੇ। ਦਾਨੇ ਪਾ ਰਿਹਾ ਮੇਰਾ ਪੁੱਤ, ਸਲਾਮ ਕਰ ਲਓ। ਵਾਲੇਕਮ ਸਲਾਮ। ਅੱਛਾ ਮੈਂ ਇੱਕ ਮਿੰਟ ਦੱਸਦਾ। ਅੱਛਾ ਜੀ, ਇੱਕ ਖੁਸ਼ੀ ਦੀ ਗੱਲ ਵੀ ਆ ਅਤੇ ਔਰ ਇੱਕ ਅਪਸੈਟ ਜੀ, ਠੀਕ ਹੈ ਨਾ। ਅਤੇ ਸਭ ਤੋਂ ਪਹਿਲੇ ਤਾਂ ਅਸੀਂ ਖੁਸ਼ੀ ਦੱਸ ਦੇਵਾਂ ਕਿ ਖੁਸ਼ੀ ਕਿਹੜੀ ਆ, ਉਸ ਤੋਂ ਬਾਅਦ ਅਸੀਂ ਦੱਸ ਦੇਵਾਂ, ਠੀਕ ਹੈ ਨਾ, ਕਿ ਪਰੇਸ਼ਾਨੀ ਕਿਹੜੀ ਬਣ ਗਈ ਹੈ। ਸੁਬਹ ਸੁਬਹ ਅੱਲਾ ਖੈਰ ਕਰੇ। ਚੱਲ ਆ ਜਾ ਮੇਰਾ ਪੁੱਤ। ਸੁਬਹ ਸੁਬਹ ਮੇਰਾ ਪੁੱਤ ਆਇਆ, ਕਹਿੰਦਾ ਸਭ ਤੋਂ ਪਹਿਲੇ ਤਾਂ ਮੇਰੀ ਇਹ ਨਾ ਖੁਸ਼ੀ ਦੱਸੋ, ਕਿਉਂਕਿ ਖੁਸ਼ੀਆਂ ਤਾਂ ਆਉਣੇ ਜਾਣ ਵਾਲੀ ਚੀਜ਼ ਆ, ਠੀਕ ਹੈ ਨਾ। ਇਹੋ ਜਿਹੀਆਂ ਜਿਹੜੀਆਂ ਮਸਲਨ ਪਰੇਸ਼ਾਨੀਆਂ ਨਾ, ਇਹ ਅੱਲਾ ਤਾਲਾ ਕਿਸੇ ਤਾਂ ਨਾ ਦੇਵੇ, ਠੀਕ ਹੈ ਨਾ। ਅਚਾਨਕ ਹੀ ਪਰੇਸ਼ਾਨੀ ਬਣੀ ਆ ਅਤੇ ਫੋਨ ਆਇਆ, ਅਤੇ ਫੋਨ ਆਇਆ ਤਾਂ ਮੈਂ ਨਾ ਜਲਦੀ ਨਾਲ ਆਪਣੀ ਨਾ ਮਸਲਨ ਫਰੈਸ਼ ਹੋਇਆ, ਮੂੰਹ ਹੱਥ ਧੋਤਾ, ਨਾਸ਼ਤਾ ਕੀਤਾ, ਠੀਕ ਹੈ ਨਾ। ਵਲੋਗ ਬਣਾਉਣਾ ਵੀ ਯਕੀਨ ਕਰੋ ਕਿ ਇਸ ਤਰ੍ਹਾਂ ਹੀ ਸਮਝ ਲਓ ਕਿ ਭੁੱਲ ਗਿਆ, ਠੀਕ ਹੈ ਨਾ। ਬਾਕੀ ਮੈਂ ਬਹਿ ਕੇ ਇੱਕ ਮਿੰਟ ਸਟੋਰੀ ਦੱਸਦਾ ਵਾਂ। ਸਭ ਤੋਂ ਪਹਿਲੇ ਨਾ ਮੇਰਾ ਪੁੱਤ ਬਹੁਤ ਕਾਲਾ ਵਾ, ਠੀਕ ਹੈ ਨਾ। ਉਹਨੂੰ ਮੈਂ ਕਿਹਾ ਪੁੱਤ ਖੁਸ਼ੀ ਬਾਅਦ 'ਚ ਦੱਸ ਦਾਂਗੇ, ਠੀਕ ਹੈ ਨਾ। ਲੇਕਿਨ ਉਹਨੂੰ ਨਾ ਸਿਰਫ ਉਹ ਕਹਿੰਦੀ, ਮੈਂ ਕਹਿੰਦਾ ਮੇਰੀ ਫੁੱਫੋ ਨੂੰ ਨਾ ਮੇਰੀ ਖੁਸ਼ੀ ਦੱਸੋ। ਮੈਂ ਕਿਹਾ ਚਲੋ ਤੇਰੀ ਫੁੱਫੋ ਨੂੰ ਦੱਸ ਦਿੰਦੇ ਹਾਂ। ਚਲੋ ਆਪਣੇ ਮੂੰਹੋਂ ਹੀ ਫਿਰ ਦੱਸੋ ਪੁੱਤ, ਮੇਰੇ 'ਚ ਤਾਂ ਹੁਣ ਹਿੰਮਤ ਨਹੀਂ ਹੈ, ਠੀਕ ਹੈ ਨਾ। ਚਲੋ ਇੱਥੇ ਪਿੱਛੇ ਖਲੋਵੋ ਨਾ, ਫਿਰ ਮੈਂ ਤੁਹਾਡੇ ਵੱਲ ਕੈਮਰਾ ਕਰਦਾ। ਹਾਂਜੀ ਚਲੋ ਦੱਸੋ ਇਹ ਕੀ ਹੋਇਆ ਵਾ। ਫਸਟ ਆਇਆ ਜੀ, ਮਾਸ਼ਾਅੱਲਾ, ਠੀਕ ਹੈ ਨਾ। ਅੱਲਾ ਤਾਲਾ ਇੱਦਾਂ ਹੀ ਬੱਚਿਆਂ ਨੂੰ ਆਪਣਾ ਘਰੇ ਸਿੱਧਾ ਕਰਕੇ ਫੜਨਾ ਅਤੇ ਇੱਦਾਂ ਫੜ, ਠੀਕ ਹੈ ਨਾ। ਮਾਸ਼ਾ ਇਸ ਤਰ੍ਹਾਂ ਫਾ ਕਰ, ਮਾਸ਼ਾਅੱਲਾ 350 ਦੇ ਵਿੱਚੋਂ 291 ਨੰਬਰ ਇਹਨੇ ਲਏ ਵਾ, ਠੀਕ ਹੈ ਨਾ। ਮਸਲਨ ਨੰਬਰ ਜਿਹੜੇ ਪੂਰੀ ਕਲਾਸ ਦੇ ਵਿੱਚੋਂ ਨਾ ਇਹਨੇ, ਠੀਕ ਹੈ ਨਾ, ਪਹਿਲੇ ਨੰਬਰ 'ਤੇ ਆਇਆ ਵਾ, ਠੀਕ ਹੈ ਨਾ, ਅਲਹਮਦੁਲਿਲਾ, ਠੀਕ ਹੈ ਨਾ। ਅੱਲਾ ਖੈਰ ਕਰੇ। ਚੱਲ ਨਾ, ਅੱਛਾ ਇੱਕ ਮਿੰਟ, ਅੱਜ ਤੋਂ ਬਾਅਦ ਪਹਿਲੇ ਕੁਛ ਦੇਰ ਆਇਆ ਸੀਗਾ ਅਤੇ ਕਿ ਮਸਲਨ ਨਾ ਬੱਚਿਆਂ ਨੇ ਹਾਲੇ ਅਰਬੀ ਕਿਸੇ ਅੱਛੇ ਕੋਲ ਪਾਓ, ਮੈਂ ਗੱਲ ਵੀ ਕੀਤੀ ਸੀਗੀ, ਲੇਕਿਨ ਅੱਜ ਫਿਰ ਦੁਬਾਰਾ ਕਹਿੰਦਾ ਪਾਪਾ ਮੈਂ ਕਲਮਾ ਸੁਣਾਉਣਾ। ਕਲਮਾ ਸੁਣਾਉਣਾ ਵਾ, ਹੈਂ, ਚਲੋ ਸੁਣਾਓ ਫਿਰ। ਸ਼ਾਬਾਸ਼ ਸ਼ਾਬਾਸ਼। ਅਤੇ ਇਸੇ ਤਰ੍ਹਾਂ ਹੀ ਆਮ ਇਨਸ਼ਾਅੱਲਾ ਆਸਤਾ ਆਸਤਾ, ਕਿਉਂਕਿ ਇੱਕ ਜ਼ਬਾਨ ਤੋਂ ਵੀ ਥੋੜ੍ਹਾ ਜਿਹਾ ਕਰਦਾ ਵਾ, ਆਸਤਾ ਆਸਤਾ ਇਨਸ਼ਾਅੱਲਾ ਠੀਕ ਹੋ ਜਾਏਗਾ। ਦੇਖੋ ਟੀਚਰਾਂ ਨੇ ਮਾਸ਼ਾਅੱਲਾ ਉਹਨੂੰ ਫਸਟ ਨੰਬਰ 'ਤੇ ਦਿੱਤਾ ਵਾ, ਠੀਕ ਹੈ ਨਾ, ਅਤੇ ਹਲੇ ਅੱਵਲ 'ਚ ਪੜ੍ਹਦਾ ਵਾ, ਠੀਕ ਹੈ ਨਾ। ਅਤੇ ਅੱਲਾ ਖੈਰ ਕਰੇ, ਆਸਤਾ ਆਸਤਾ ਸਾਰਾ ਕੁਝ ਸੈੱਟ। ਹੁਣ ਨਾ ਦੱਸ ਦੇਵਾਂ ਕਿ ਸਾਡੇ 'ਤੇ ਪਰੇਸ਼ਾਨੀ ਕਿਹੜੀ ਬਣ ਗਈ ਵਾ, ਠੀਕ ਹੈ ਨਾ। ਅਤੇ ਉਹ ਪਰੇਸ਼ਾਨੀ ਬੈਠ ਕੇ ਦੱਸ ਦੇਵਾਂ, ਠੀਕ ਹੈ। ਅਤੇ ਭਾਬੀ ਢਾਡੀ ਨਾ ਮਸਲਨ ਕਰਨ ਦਈ ਵਾ, ਮੇਰਾ ਨਾ ਸੂਟ ਇਸਤਰੀ, ਮੈਂ ਕਿਹਾ ਸੂਟ ਇਸਤਰੀ ਰਹਿਣ ਦੇ, ਮੈਂ ਆਹੀ ਜਿਹੜੇ ਕੱਪੜੇ ਪਾਏ ਨਾ ਮੈਂ ਇਹੀ ਪਾ ਕੇ ਨਾ ਚਲੇ ਜਾਣਾ ਵਾ, ਕਿਉਂਕਿ ਨਾਲ ਹੀ ਆ, ਠੀਕ ਹੈ ਨਾ। ਇੱਥੇ ਲੱਗੀ ਸੀ, ਮੈਂ ਚਕਾਤੀ ਇਸਤਰੀ ਮਸਲਨ ਕੱਪੜੇ ਕੁੱਪੜੇ ਆਪਣੇ ਚਕਾਤੇ, ਕਹਿੰਦੀ ਕੱਪੜੇ ਤਾਂ ਆਪਣੇ ਪਾ ਕੇ ਨਾ ਮਸਲਨ ਕੋਈ ਚੱਲ ਜਾ, ਠੀਕ ਹੈ ਨਾ। ਮੈਂ ਕਿਹਾ ਆਹੀ ਸੂਟ ਠੀਕ ਆ, ਠੀਕ ਹੈ ਨਾ। ਇਹ ਸੂਟ ਪਾਇਆ ਸੀ ਮੈਨੂੰ 2 ਦਿਨ ਹੋ ਗਏ ਸੀਗੇ, ਅਤੇ ਕਹਿੰਦੀ ਨਹੀਂ ਸੂਟ ਤੋਂ ਬਦਲੀ ਕਰਕੇ ਜਾ। ਮੈਂ ਕਹਿੰਦੀ ਸੂਟ ਨਹੀਂ ਬਦਲੀ ਕਰਨਾ, ਕੋਈ ਗੱਲ ਨਹੀਂ। ਅਤੇ ਹੁਣ ਅੱਲਾ ਖੈਰ ਕਰੇ ਦੱਸ ਦੇਵਾਂ, ਠੀਕ ਹੈ ਨਾ, ਕਿ ਪਰੇਸ਼ਾਨੀ ਕਿਹੜੀ ਬਣ ਗਈ ਵਾ। ਸਾਰੇ ਚੋਰੀ ਸਾਹਿਬ ਨਾਲ ਤਿਆਰ ਹੋਏ ਵਾ, ਕਹਿੰਦੇ ਅਸੀਂ ਪਾਪਾ ਤੁਹਾਡੇ ਨਾਲ ਜਾਣਾ ਵਾ। ਮੈਂ ਕਿਹਾ ਪੁੱਤ ਤੁਸੀਂ ਕੋਈ ਵੀ ਨਾ ਜਾਓ, ਕਿਉਂਕਿ ਮੇਰੀ ਆਪਣੀ ਵੀ ਤਬੀਅਤ ਉਹੋ ਜਿਹੀ ਰਹਿੰਦੀ ਆ, ਠੀਕ ਹੈ ਨਾ। ਪਰੇਸ਼ਾਨੀ ਇੱਦਾਂ ਦੀ ਨਾ ਮਸਲਨ ਬਰਦਾਸ਼ਤ ਵੀ ਨਹੀਂ ਹੁੰਦੀ ਹੈਗੀ, ਠੀਕ ਹੈ ਨਾ। ਅਤੇ ਅੱਲਾ ਖੈਰ ਕਰੇ, ਕਹਿੰਦੇ ਨਾਲ ਜਾਣਾ। ਮੈਂ ਕਿਹਾ ਨਹੀਂ, ਤੁਸੀਂ ਘਰ ਰਹੋ, ਤੁਸੀਂ ਮਾਲ ਡੰਗਰ ਦਾ ਧਿਆਨ ਰੱਖੋ, ਮੈਂ ਇਕੱਲਾ ਹੀ ਜਾਂਦਾ ਵਾਂ। ਪਰੇਸ਼ਾਨੀ ਜਿਹੜੀ ਬਣੀ ਹੈ ਨਾ, ਅੱਲਾ ਖੈਰ ਕਰੇ, ਫੁੱਫੀ ਦਾ ਪੁੱਤ, ਠੀਕ ਹੈ ਨਾ, ਫੁੱਫੀ ਦਾ ਬੇਟਾ ਮਸਲਨ, ਅਤੇ ਸਾਡੀ ਪਹਿਲੇ ਫੁੱਫੀ ਉਹ ਬਹੁਤ ਹੋ ਗਈ ਆ, ਸਾਡੀ ਇੱਕੋ ਇੱਕ ਫੁੱਫੀ ਰਹਿ ਗਈ ਸੀਗੀ, ਠੀਕ ਹੈ ਨਾ, ਵਡੇਰੀ ਆ। ਅੱਲਾ ਤਾਲਾ ਉਹਨਾਂ ਨੂੰ ਤੰਦਰੁਸਤੀ ਦੇਵੇ, ਸਿਹਤ ਦੇਵੇ। ਉਹਨਾਂ ਦਾ ਬੇਟਾ ਨਾ ਅੱਜ ਇਸ ਦੁਨੀਆ ਤੋਂ ਫਾਨੀ ਹੋ ਗਿਆ, ਚਲਾ ਗਿਆ ਵਾ,
ਅੱਲਾਹ ਤਾਲਾ ਉਹਨਾਂ ਨੂੰ ਜਨਤ ਫਿਰਦੌਸ ਚ ਆਲਾ ਮੁਕਾਮ ਅਤਾ ਫਰਮਾਵੇ। ਠੀਕ ਹੈ, ਇੰਨਾ ਲੀਲਾ ਵਰਾਜੇ ਬਹੁਤ ਚੰਗਾ ਬੰਦਾ ਸੀਗਾ, ਅਤੇ ਕਦੀ ਮਸਲਨ ਕਿਸੇ ਕੋਲ ਗਿਆ ਆਇਆ, ਮਸਲਨ ਉਹਦੀ ਇੱਕ ਸਾਨੂੰ ਆਦਤ ਸੀ, ਅਸੀਂ ਅੱਜ ਵੀ ਉਹਦੀ ਮਸਲਨ ਇਹ ਸਿਫਤ ਕਰਦੇ ਹਾਂ। ਉਹਦੀ ਇੱਕੋ ਆਦਤ ਸੀਗੀ, ਜਿੱਥੇ ਜਾਣਾ ਰੇੜੀ ਦੇ ਉੱਤੇ ਆਪਣੀ ਮਾਂ ਦੀ ਸਾਰੀ ਜ਼ਿੰਦਗੀ ਖਿਦਮਤ ਕੀਤੀ ਹੈ, ਮਾਂ ਨੂੰ ਲੈ ਕੇ ਜਿੱਥੇ ਜਾਣਾ ਬੇਟੀ ਦੇ ਘਰ ਜਾਣਾ, ਬੇਟੇ ਦੇ ਘਰ ਜਾਣਾ, ਨਾਲ ਲੈ ਕੇ ਜਾਣਾ, ਭਾਵੇਂ ਦੀ ਬਾਹਰ ਰੇੜੀ 'ਤੇ ਬੈਠਾ ਰਿਹਾ, ਠੀਕ ਹੈ ਨਾ, ਨਾਲ ਨਾਲ ਮਾਂ ਦੇ ਨਾਮ ਨਾਲ, ਠੀਕ ਹੈ ਨਾ। ਇਸ ਚੀਜ਼ ਦਾ ਅਜਰ ਉਹਨੂੰ ਅੱਲਾਹ ਤਾਲਾ ਨੇ ਦੇਣਾ, ਔਰ ਅੱਲਾਹ ਤਾਲਾ ਇਸ ਚੀਜ਼ ਦਾ ਅਜਰ ਦੇਵੇ, ਕਿਉਂਕਿ ਮਾਂ ਬਾਪ ਨੂੰ ਜਿਹਨੇ ਇੰਨਾ ਸਾਂਭਿਆ ਉਹਨੇ ਦੁਨੀਆਂ 'ਚ ਸਮਝ ਲਓ ਕਿ ਜਿੰਨਤ ਕਮਾ ਲਓ, ਠੀਕ ਹੈ। ਅਤੇ ਮਸਲ ਅੱਛਾ ਬੰਦਾ ਸੀ, ਬਹੁਤ ਹੀ ਸ਼ਹਿਜ਼ਾਦਾ ਬੰਦਾ ਸੀਗਾ, ਠੀਕ ਹੈ ਨਾ। ਅੱਜ ਦੇ ਸੁਣ ਕੇ ਫੋਨ ਆਇਆ, ਯਕੀਨ ਕਰੋ ਕਿ ਅੱਗੇ ਪਹਿਲੇ ਜਦੋਂ ਫੋਨ ਆਇਆ ਨਾ ਮੈਨੂੰ, ਅਤੇ ਮੇਰੀ ਅੱਖਾਂ 'ਚ ਪਾਣੀ, ਮੈਂ ਰੋ ਪਿਆ। ਫਿਰ ਮੈਂ ਕਿਹਾ ਜਿਹੜੇ ਕਰਦੇ ਆ ਊਂਚ ਨੀਚਾਂ ਉਹ ਚੰਗੇ ਭਲੇ ਵਾ, ਜਿਹੜਾ ਚੰਗਾ ਬੰਦਾ ਸੀਗਾ, ਠੀਕ ਹੈ ਨਾ, ਉਹਨੇ ਜਾਣਾ ਸੀ ਇਸ ਦੁਨੀਆਂ ਤੋਂ। ਦੁੱਖ ਵੀ ਬੜਾ ਲੱਗਾ, ਖੈਰ ਦੁੱਖ ਵੀ ਇਸ ਚੀਜ਼ ਦਾ ਲੱਗਾ, ਅੱਲਾ ਖੈਰ ਕਰੇ, ਕਿਉਂਕਿ ਫੁੱਫੀ ਦਾ ਵੀ ਬੇਟਾ ਸੀਗਾ, ਭਰਾ ਸੀ ਸਾਡਾ, ਫੁੱਫੀ ਦੇ ਪੁੱਤ ਭਰਾ ਹੁੰਦੇ ਵਾ, ਠੀਕ ਹੈ ਨਾ, ਅਸੀਂ ਉਹਦੇ ਮਾਮੇ ਦੇ ਪੁੱਤ ਹਾਂ। ਅੱਲਾ ਤਾਲਾ ਉਹਨਾਂ ਜਨਤ ਦੋ ਚਾਲਾ ਮੁਕਾਮ ਅਤਾ ਫਰਮਾਵੇ ਸਾਰੇ ਭੈਣ ਭਰਾਵਾਂ ਨੇ। ਦੁਆ ਕਰਨੀ ਆ, ਇੱਥੇ ਨਾਲ ਹੀ ਪਿੰਡ ਆ ਅਤੇ ਥੋੜ੍ਹਾ ਜਿਹਾ ਦੂਰ ਆ ਮੇਰੇ ਤੋਂ, ਠੀਕ ਹੈ। ਅਤੇ ਬਸ ਨਾ ਆਪਣੀ ਤਬੀਅਤ ਦੇਖਦਾ ਪਿਆ ਵਾਂ, ਦਵਾਈ ਖਾ ਕੇ ਹਟਿਆ ਵਾਂ, ਅਤੇ ਜਲਦੀ ਅੱਗੇ ਨਹੀਂ, ਪਹਿਲੇ ਆਪਣੀ ਤਬੀਅਤ ਦੇਖ ਲਾ, ਤਬੀਅਤ ਜ਼ਿਆਦਾ ਅਪਸੈਟ ਨਾ, ਕਿਉਂਕਿ ਟੈਨਸ਼ਨ ਹੋਵੇ ਨਾ ਫਿਰ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ, ਠੀਕ ਹੈ ਨਾ। ਇੱਕ ਮੈਂ ਹੀ ਹਾਂ ਬਾਹਰ ਸਾਰੇ ਭੈਣ ਭਰਾਵਾਂ ਦੀ, ਮੇਰੀ ਨਾ ਆਦਤ ਜਿਹੜੀ ਨਾ ਮੇਰੇ ਵਾਲਦ ਸਾਹਿਬ 'ਤੇ ਆ, ਠੀਕ ਹੈ ਨਾ, ਮੇਰੇ ਵਾਲਦ ਸਾਹਿਬ ਜੀ ਨਾ ਆਪਣੇ ਭੈਣ ਭਰਾਵਾਂ ਦੀ ਬਹੁਤ ਟੈਨਸ਼ਨ ਲੈਂਦੇ ਸੀ, ਉਹ ਲੱਖ ਕਰ ਜਾਵੇ ਭੈਣ ਭਰਾ ਕੱਖ ਕਰ ਜਾਣ, ਲੇਕਿਨ ਉਹ ਦਿਲ ਦੇ ਮਸਲਣ ਇਸ ਤਰ੍ਹਾਂ ਸੀਗੇ ਕਿ ਮਸਲਣ ਬਹੁਤ ਜ਼ਿਆਦਾ ਪਰੇਸ਼ਾਨੀ ਲੈਂਦੇ ਸੀ, ਬਹੁਤ ਜ਼ਿਆਦਾ। ਉਹੀ ਹਿਸਾਬ ਮੇਰਾ ਵਾ, ਮੈਂ ਬਹੁਤ ਜ਼ਿਆਦਾ ਪਰੇਸ਼ਾਨੀ ਲੈਂਦਾ ਵਾਂ ਆਪਣੇ ਭੈਣ ਭਰਾਵਾਂ ਦੀ, ਬਹੁਪੱਖੀ ਦੇ ਪੁੱਤ ਹੋ ਗਏ, ਲਾਗੇ ਲੱਖਾਂ ਹੁੰਦੀਆਂ ਵੀ ਆਈਆਂ, ਕਰਦੇ ਵੀ ਆਏ, ਸਾਰਾ ਕੁਛ ਹੁੰਦਾ ਆਇਆ, ਲੇਕਿਨ ਇਸ ਹੁਣ ਜਿਹੜੀ ਮੌਤ ਹੋਈ ਹੈ ਨਾ, ਜਵਾਨ ਮੌਤ, ਇਹਦੀ ਬਹੁਤ ਪਰੇਸ਼ਾਨੀ ਲੱਗੀ। ਅੱਲਾਹ ਤਾਲਾ ਉਹਨੂੰ ਜਨਮ ਫਦੋ ਚਾਲਾ ਮੁਕਾਮ ਤਾ ਫਰਮਾਵੇ, ਉਹਦੇ ਬੱਚਿਆਂ ਨੂੰ ਸਬਰ ਦੇਵੇ ਅੱਲਾਹ ਤਾਲਾ। ਔਰ ਮੈਨੂੰ ਸਭ ਤੋਂ ਵੱਡਾ ਦੁੱਖ ਇਸ ਚੀਜ਼ ਦਾ ਲੱਗਾ, ਸਾਡੇ ਸਿਰ 'ਤੇ ਦਿਮਾਗ ਉਹ ਨਹੀਂ ਹੈ, ਠੀਕ ਹੈ ਨਾ, ਅੱਲਾਹ ਜੇ ਨਸੀਬ ਕਰੇ ਸਾਡੀ ਦਿਮਾਗ ਚਲੇ ਗਈ ਇਸ ਦੁਨੀਆਂ ਤੋਂ, ਠੀਕ ਹੈ ਨਾ। ਲੇਕਿਨ ਉਹਦੇ ਬਾਅਦ ਉਹਦੀ ਮਾਂ ਦਾ ਆਸਰਾ ਜਿਹੜਾ ਨਾ, ਉਹ ਹੈਗੀ ਸਾਡੀ ਫੁੱਫੀ ਆ, ਅਤੇ ਬਸ ਉਹ ਆਸਰਾ ਜਿਹੜਾ ਨਾ ਉਹ ਖਤਮ ਹੋ ਗਿਆ, ਕਿਉਂਕਿ ਉਹਨਾਂ ਦੇ ਪਹਿਲਾ ਆਸਰਾ ਹੁੰਦਾ ਵਾ ਖਾਮਨ, ਠੀਕ ਹੈ ਨਾ। ਅਤੇ ਫੁੱਫੜ ਸਾਡਾ ਫੌਤ ਹੋਇਆ ਕਾਫੀ ਦੇਰ ਹੋ ਗਈ ਹੈ, ਠੀਕ ਹੈ ਨਾ, ਤਕਰੀਬਨ 7-8 ਸਾਲ ਹੋ ਗਏ ਵਾ ਫੁੱਫੜ ਨੂੰ ਫੌਤ ਹੋਈ, ਉਸ ਤੋਂ ਬਾਅਦ ਆਸਰਾ ਉਹੀ ਪੋਤੀ ਸੀਗਾ, ਅਤੇ ਵਡੇਰੀ ਹੈਗੀ ਆ, ਠੀਕ ਹੈ ਨਾ, ਵਡੇਰੀ ਅੱਲਾਹ ਤੰਦਰੁਸਤੀ ਦੇਵੇ, ਸਿਹਤ ਦੇਵੇ, ਠੀਕ ਹੈ ਨਾ। ਅਤੇ ਸੋਟੀ ਨਾਲ ਟੋਲਦੀ ਵਾ ਭੂਆ ਸਾਡੀ ਫੁੱਫੀ, ਮਸਲਣ ਅਸੀਂ ਕਹਿੰਦੇ ਭੂਆ ਫੁੱਫੀ ਸਾਡੀ ਸੋਟੀ ਨਾਲ ਟੋਲਦੀ ਹੈ, ਬਹੁਤ ਬਜ਼ੁਰਗ ਆ, ਠੀਕ ਹੈ ਨਾ। ਅਕਸਰ ਤੁਸੀਂ ਵੀਡੀਓ ਵਿੱਚ, ਕਈਆਂ ਦੀ ਵੀਡੀਓ ਵਿੱਚ ਦੇਖਿਆ ਵੀ ਹੋਊਗਾ, ਲੇਕਿਨ ਮੇਰੀ ਵੀਡੀਓ ਵਿੱਚ ਵੀ ਅਕਸਰ ਆਈ ਗਈ ਆ ਪਿੱਛੇ, ਲੇਕਿਨ ਮੈਂ ਜਦੋਂ ਮੇਰੀ ਫੈਮਿਲੀ ਦੀ ਵੀਡੀਓ ਮੈਂ ਡਿਲੀਟ ਕਰਦਾ ਰਿਹਾ, ਉਹਦੇ ਵਿੱਚ ਹੋ ਸਕਦਾ ਕਿ ਡਿਲੀਟ ਹੋ ਗਈ ਹੋਵੇ, ਮੈਂ ਵੀਡੀਓ ਡਿਲੀਟ ਕਰ ਦਿੱਤੀ, ਠੀਕ ਹੈ ਨਾ। ਅਤੇ ਬਸ ਆਉਂਦੀ ਸੀਗੀ, ਬਹੁਤ ਚਾਅ ਪਿਆਰ ਕਰਦੀ ਸੀਗੀ ਮੇਰੇ ਭਤੀਜੇ, ਠੀਕ ਹੈ ਨਾ, ਨਾਲ ਆਉਂਦਾ ਸੀਗਾ, ਹਰ ਮਸਲਣ ਨਾਲ ਆ ਕੇ ਬੈਠਦਾ ਸੀ, ਠੀਕ ਹੈ ਨਾ, ਮੇਰੇ ਮਾਮੇ ਦੇ ਪੋਤਾ, ਠੀਕ ਹੈ, ਬਸ ਬਹੁਤ ਤੇਜ਼ ਪਿਆਰ ਕਰਦਾ ਸੀ,
ਸਾਰੇ ਘਰ ਦੇ ਵਾ, ਖੈਰ ਮੇਰੇ ਨਾਲ ਨਾ ਇਹ ਵਾ ਕਿ ਮੇਰੇ ਫੁੱਫੀ ਦੀ ਔਲਾਦ ਜਿੰਨੀ ਵੀ ਆ ਸਾਰੀ ਤੇ ਪਿਆਰ ਮੇਰੇ ਨਾਲ ਕਰਦੀ ਆ, ਉਹਨਾਂ ਦੀ ਕੰਡ ਸੁਣਦੀ, ਲੇਕਿਨ ਮੇਰੀ ਫੁੱਫੀ ਮੇਰਾ ਬਹੁਤ ਜ਼ਿਆਦਾ ਤੇ ਪਿਆਰ ਕਰਦੀ ਸੀ, ਠੀਕ ਹੈ ਨਾ। ਅਤੇ ਅੱਲਾਹ ਤਾਲਾ ਉਹਨੂੰ ਤੰਦਰੁਸਤੀ ਦੇਵੇ ਅਤੇ ਉਹ ਜਿਹੜਾ ਸਿਰਫ ਨਾ ਜਿਹੜੇ ਬਾਈ ਬਹੁਤ ਹੋ ਗਏ ਨਾ ਉਹ ਆਪਣੀ ਮਾਂ ਦਾ ਖਿਆਲ ਕਰਦੇ ਸੀ। ਅੱਜ ਇਹ ਚੀਜ਼ ਮੈਂ ਸੋਚਦਾ, ਮੈਂ ਅੱਗੇ ਰੋਇਆ ਇਸ ਗੱਲ ਤੋਂ ਸੀਗਾ, ਸ਼ਾਦੀਆਂ ਦੱਸਣ ਦੀ ਸੀ, ਸ਼ਾਦੀਆਂ ਕਰਨ ਦੀ ਸੀ, ਮੈਨੂੰ ਮੇਰੇ ਨਾਲ ਗੱਲ ਕਰਦੀ ਪਈ ਸੀ, ਕਹਿੰਦੀ ਤੂੰ ਨਾ ਪਰੇਸ਼ਾਨੀ ਲੈ। ਮੈਂ ਕਿਹਾ ਯਾਰ ਮੈਂ ਅੱਜ ਰੋਂਦਾ ਇਹ ਵਾਂ ਇਸ ਗੱਲ ਤੋਂ ਪਰੇਸ਼ਾਨੀ ਦਿੰਦਾ ਵਾਂ, ਉਸ ਮਾਂ ਦਾ ਆਸਰਾ ਹੀ ਉਹ ਸੀ, ਪੁੱਤ ਤਾਂ ਹੋਰ ਵੀ ਹੈਗੇ ਲੇਕਿਨ ਉਹ ਆਸਰਾ ਮੇਨ ਉਹ ਸੀਗਾ, ਉਹ ਲੈ ਕੇ ਮਾਂ ਨੂੰ ਅੱਗੇ ਪਿੱਛੇ, ਜਿਹੜੀ ਧੀ ਦੇ ਘਰ ਦਿਲ ਕਰਨਾ ਮਾਂ ਨੂੰ, ਮਾਂ ਨੇ ਕਹਿਣਾ ਮੈਂ ਫਲਾਣੇ ਦੇ ਘਰ ਜਾਣਾ ਵਾ, ਉਹਨੇ ਰੇੜੀ ਜੋੜਨੀ ਨਾਲ ਬਿਠਾਉਣਾ, ਠੀਕ ਹੈ ਨਾ, ਖੋਤਰ ਰੇੜੀ ਰੱਖੀ ਹੋਈ ਉਹ ਜੋੜਨੀ ਨਾਲ ਬਿਠਾਉਣਾ ਮਾਂ ਨੂੰ ਲੈ ਕੇ ਜਾ ਰਿਹਾ ਧੀ ਦੇ ਘਰ, ਕਿਉਂਕਿ ਮਾਵਾਂ ਨੂੰ ਧੀਆਂ ਦੇ ਘਰ ਜ਼ਿਆਦਾ ਅਜ਼ੀਜ਼ ਹੁੰਦੇ, ਜਿਹੜੇ ਪੁੱਤ ਦੇ ਘਰ ਕਹਿਣਾ ਉਹ ਨਾਲ ਲੈ ਕੇ ਜਾ ਰਿਹਾ, ਜੇ ਜਿੱਥੇ ਕਹਿਣਾ ਮਾਂ ਨੂੰ ਲੈ ਕੇ ਜਾ ਰਿਹਾ, ਜਿਹੜੇ ਭਤੀਜੇ ਦੇ ਘਰ ਜਾਣਾ ਨਾਲ ਲੈ ਕੇ ਜਾ ਰਿਹਾ। ਮੈਂ ਕਿਹਾ ਹੁਣ ਸਮਝ ਲਓ ਕਿ ਸਾਡੀ ਫੁੱਫੀ ਹੈ ਨਾ, ਠੀਕ ਹੈ ਨਾ, ਅੱਲਾਹ ਤਾਲਾ ਖੈਰ ਖਰੀਅਤ ਦਾ ਟਾਈਮ ਲਿਆਵੇ ਅੱਗੇ, ਠੀਕ ਹੈ ਨਾ, ਲੇਕਿਨ ਆਪ ਕਹਿ ਰਿਹਾ ਵਾ ਕਿ ਕਿਉਂਕਿ ਜਿਹੜੀ ਹੱਕੀ ਗੱਲ ਹੁੰਦੀ ਆ, ਅੱਗੇ ਅੱਗੇ ਕੋਈ ਜ਼ਿਹਨ ਨਹੀਂ ਆ ਕਿ ਜਿਵੇਂ ਸਾਡੀ ਫੁੱਫੀ ਸਾਡੇ ਦਰਵਾਜ਼ਿਆਂ 'ਤੇ ਆਉਂਦੀ ਸੀ ਨਾ, ਕਿ ਚਲੋ ਉਹਦਾ ਆਸਰਾ ਬਣਿਆ ਸੀ। ਅੱਜ ਉਹ ਕਹਿੰਦੇ ਨਾ ਕਿ ਖਾਮਦ ਪਹਿਲਾਂ ਖਾਮਦ ਦਾ ਆਸਰਾ, ਖਾਮਦ ਤੋਂ ਬਾਅਦ, ਠੀਕ ਹੈ ਨਾ, ਬੱਚੇ ਆਸਰਾ, ਅਤੇ ਉਹ ਬੱਚਾ ਆਸਰਾ ਸੀ, ਠੀਕ ਹੈ ਨਾ। ਸਮਝ ਲਓ ਕਿ ਆਹ ਸਮੇਂ ਇਹ ਮੇਰੇ ਨਾਲ ਬੈਠਾ ਨਾ, ਇਹ ਮੇਰਾ ਦਾਇਆ ਹੱਥ, ਠੀਕ ਹੈ ਨਾ, ਅਤੇ ਇਹਦੇ ਮੋਢੇ 'ਤੇ ਮੈਂ ਰੱਖ ਕੇ ਜੋ ਮਰਜ਼ੀ ਚਲਾ ਲਵਾਂ, ਇਹਨੇ ਚਲਵਾਉਣਾ ਵਾ, ਇਹੀ ਮੇਰਾ ਪੁੱਤ ਆ, ਠੀਕ ਹੈ ਨਾ, ਇਹਨੇ ਚਲਵਾਉਣਾ, ਆਹ ਵੀ ਪੁੱਤ ਆ, ਜਦੋਂ ਇਹਨਾਂ ਦਾ ਨਹੀਂ ਹੈ ਆਸਰਾ ਤਾਂ ਇਹਨੇ ਇਹਦਾ ਆਸਰਾ ਮੈਨੂੰ, ਠੀਕ ਹੈ ਨਾ, ਇਹਨੇ ਮੈਨੂੰ ਲੈ ਕੇ ਟੁਰਨਾ ਫਿਰਨਾ, ਠੀਕ ਹੈ ਨਾ। ਇਸੇ ਤਰ੍ਹਾਂ ਹੀ ਉਹਦਾ ਵੀ ਦਾਇਆ ਹੱਥ ਸੀਗਾ, ਅੱਜ ਉਹ ਦਾਇਆ ਬਾਜ਼ੂ ਉਹਦਾ ਸਮਝ ਲਓ ਕਿ ਸਾਡੀ ਫੁੱਫੀ ਦਾ ਨਹੀਂ ਰਿਹਾ ਹੈਗਾ। ਅੱਲਾਹ ਤਾਲਾ ਉਹਨਾਂ ਨੂੰ ਜਨਮ ਖਦੋਸ਼ ਚਾਲਾ ਮੁਕਾਮ ਤਾ ਫਰਮਾਵੇ। ਸਭ ਭੈਣ ਭਾਈਆਂ ਨੇ, ਜਿੰਨੇ ਭੈਣ ਭਾਈ ਆ, ਦੁਆ ਕਰਨਾ, ਨੇਕ ਰੂਹ ਸੀਗੀ। ਔਰ ਸਭ ਤੋਂ ਵੱਡੀ ਗੱਲ ਇਹ ਵਾ, ਠੀਕ ਹੈ ਨਾ, ਧੀਆਂ ਪੋਤਾਂ ਤੋਂ ਸਾਰਿਆਂ ਤੋਂ ਇਲਾਵਾ ਵਾਹਦ ਉਹ ਬੰਦਾ ਸੀਗਾ ਜਿਹਨੇ ਸਾਰੀ ਜ਼ਿੰਦਗੀ ਮੈਂ ਜਿਉਂ ਜੰਮਿਆ ਹੋਰ ਸੰਭਾਲੀ ਆ, ਇੱਥੇ ਤੱਕ ਆ ਗਿਆ ਜਿਹਨਾਂ ਬੱਚਿਆਂ ਦਾ ਪਿਓ ਹੋ ਗਿਆ ਵਾ, ਠੀਕ ਹੈ ਨਾ, ਅਤੇ ਮੈਂ ਅੱਜ ਤਾਈਂ ਜੋ ਦੇਖਦਾ ਆ ਰਿਹਾ, ਠੀਕ ਹੈ ਨਾ, ਕਿ ਉਹ ਆਪਣੇ ਮਾਂ ਬਾਪ ਤੋਂ ਜ਼ਿਆਦਾ ਨਹੀਂ ਹੋਇਆ, ਔਰ ਜਦੋਂ ਬਾਪ ਚਲਾ ਗਿਆ ਫਿਰ ਮਾਂ ਦਾ ਆਸਰਾ ਨਹੀਂ ਉਹਨੇ ਛੱਡਿਆ, ਮਾਂ ਦਾ ਆਸਰਾ ਰੱਖਿਆ ਸਾਰੀ ਜ਼ਿੰਦਗੀ, ਉਹਨੇ ਮਾਂ ਦਾ ਆਸਰਾ ਰੱਖਿਆ, ਠੀਕ ਹੈ ਨਾ, ਮਾਂ ਦਾ ਆਸਰਾ ਬਣ ਕੇ, ਸਹਾਰਾ ਬਣ ਕੇ, ਸਮਝ ਲਓ ਕਿ ਇੱਕ ਸੋਟੀ ਬਣ ਕੇ, ਜਿਵੇਂ ਸੋਟੀ ਸੋਟੀ ਨਾਲ ਫੁੱਫੀ ਸਾਡੀ ਟੁਰਦੀ ਹੈ ਨਾ, ਉਸ ਇੱਕ ਸੋਟੀ ਬਣ ਕੇ ਨਾਲ ਟੁਰਿਆ, ਠੀਕ ਹੈ ਨਾ, ਕਿ ਮਾਂ ਨਹੀਂ ਹੈ ਮੈਂ, ਇਹ ਸੋਟੀ ਨਹੀਂ ਤੇਰੀ, ਮੈਂ ਸੋਟੀ ਹਾਂ, ਅੱਜ ਉਹ ਸੋਟੀ ਟੁੱਟ ਗਈ। ਅਤੇ ਜਦੋਂ ਕਹਿੰਦੇ ਨਾ ਵੱਡਿਆਂ ਦੇ ਹੱਥ 'ਚੋਂ ਸੋਟੀ ਜਾਵੇ ਟੁੱਟ ਤਾਂ ਵੱਡੇ ਡਿੱਗ ਜਾਂਦੇ, ਬੜੀ ਪਰੇਸ਼ਾਨੀ ਲੱਗੀ ਆ, ਬੜੀ ਟੈਨਸ਼ਨ ਲੱਗੀ ਆ। ਬਾਕੀ ਅੱਲਾਹ ਖੈਰ ਕਰੇ, ਅੱਲਾਹ ਤਾਲਾ ਉਹਨਾਂ ਜਨਮ ਖਦੋ ਚਾਲਾ ਮੁਕਾਮ ਅਤਾ ਫਰਮਾਵੇ। ਰਿਕੁਐਸਟ ਉਹਦੇ ਵਾਸਤੇ ਸਾਰੇ ਦੁਆ ਕਰਨਾ, ਇਹਨਾਂ ਲੀਲਾ ਬਰਾਜੇ ਹੋਣ, ਅੱਲਾਹ ਤਾਲਾ ਉਹਨਾਂ ਨੂੰ ਜਨਮ ਖਦੋ ਚਾਲਾ ਮੁਕਾਮ ਅਤਾ ਫਰਮਾਵੇ। ਸਾਰੀ ਜ਼ਿੰਦਗੀ ਉਹਨੇ ਕੁਛ ਨਹੀਂ ਕਮਾਇਆ, ਕੁਛ ਨਹੀਂ ਕੀਤਾ, ਅਗਰ ਉਹ ਕਮਾ ਕੇ ਲੈ ਗਿਆ ਤਾਂ ਆਪਣੀ ਮਾਂ ਦੀਆਂ ਦੁਆਵਾਂ, ਠੀਕ ਹੈ ਨਾ, ਅਗਰ ਅਸੀਂ ਕਮਾਇਆ ਤਾਂ ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਮਾਂ ਬਾਪ ਦੀਆਂ ਦੁਆਵਾਂ ਕਮਾਈਆਂ, ਠੀਕ ਹੈ ਨਾ, ਅਸੀਂ ਵੀ ਕੁਛ ਨਹੀਂ ਕਮਾਇਆ, ਠੀਕ ਹੈ ਨਾ, ਸਾਡੇ ਪਿੱਛੇ ਵੀ ਮਾਂ ਬਾਪ ਦੀਆਂ ਦੁਆਵਾਂ, ਠੀਕ ਹੈ ਨਾ। ਲੇਕਿਨ ਅੱਜ ਹਕੀਕਤ ਗੱਲ ਆ, ਅੱਜ ਦੇਖ ਕੇ ਪਰੇ ਸੀ ਤੇ ਆਉਂਦੀ ਵਾ
ਕਿ ਅੱਜ ਸਹੀ ਕਮਾ ਗਿਆ ਨਾ ਹੱਕ ਮਾਂ ਦਾ, ਇਹ ਬੰਦਾ ਕਮਾ ਗਿਆ। ਇਹਦੇ ਚਲੋ ਛੋਟੇ ਛੋਟੇ ਸੀਗੇ, ਠੀਕ ਹੈ, ਅਸੀਂ ਜਦੋਂ ਹੋਸ਼ ਸੰਭਾਲੀ ਆ ਫਿਰ ਪੜ੍ਹੇ ਵੀ ਹਾਂ, ਫਿਰ ਉਸ ਤੋਂ ਬਾਅਦ ਕਮਾਉਣ ਲੱਗੀਆਂ, ਫਿਰ ਮਾਂ ਬਾਪ ਚਲਾ ਗਿਆ, ਬਾਪ ਦਾ ਸਿਰ ਤੋਂ ਸਾਇਆ ਚਲਾ ਗਿਆ, ਫਿਰ ਮਾਂ ਨੂੰ ਸਾਂਭਿਆ, ਫਿਰ ਮਾਂ ਸਾਡੀ ਅੱਲਾ ਜੇ ਨਸੀਬ ਕਰੇ ਫੋਤ ਹੋ ਗਈ, ਫਿਰ ਅਸੀਂ ਬੱਚਿਆਂ ਵਾਲੇ ਹੋ ਗਏ, ਬੱਚੇ ਸਾਡੇ ਸੀ, ਠੀਕ ਹੈ ਨਾ, ਅਸੀਂ ਬੱਚਿਆਂ ਨੂੰ ਸਾਂਭਣ ਲੱਗ ਗਏ, ਠੀਕ ਹੈ। ਅਤੇ ਖੈਰ ਮਾਂ ਸਾਡੀ ਆ ਗਈ ਸੀ ਜਦੋਂ ਮੇਰੀ ਸ਼ਾਦੀ ਹੋ ਗਈ, ਮੇਰੀ ਉਹ ਛੋਟੀ ਉਮਰ 'ਚ ਸ਼ਾਦੀ ਕਰ ਦਿੱਤੀ ਸੀਗੀ, ਠੀਕ ਹੈ ਨਾ, ਸ਼ਾਦੀ ਹੋ ਗਈ, ਮਾਂ ਨੂੰ ਸਾਂਭਿਆ, ਠੀਕ ਹੈ ਨਾ, ਅਲਹਮਦੁਲਿਲਾ, ਅੱਲਾ ਤਾਲਾ ਜਿੰਨਾ ਫਦੋ ਸਾਲਾ ਮੁਕਾਮ ਤਾਂ ਫਰਮਾਵੇ, ਠੀਕ ਹੈ ਨਾ। ਲੇਕਿਨ ਜਦੋਂ ਦੇ ਜੰਮੇ ਹੋਸ਼ ਸੰਭਾਲੀ, ਕਿਤੇ ਨਵਾਂ ਕਮਾਉਣ ਵੀ ਲੱਗੇ, ਸਾਰੇ ਸਟੈਪ ਆਸਤਾ ਆਸਤਾ ਚੜ੍ਹਦੇ ਆਏ ਵਾਂ, ਇੱਥੇ ਤੱਕ ਆ ਗਏ ਵਾਂ, ਬੱਚਿਆਂ ਨੂੰ ਵੀ ਪਾਲ ਰਹੇ ਹਾਂ, ਲੇਕਿਨ ਉਸ ਬੰਦੇ ਨੂੰ ਮੈਂ ਬਾਹਰ ਜ਼ਿੰਦਗੀ 'ਚ ਦੇਖਿਆ ਕਿ ਆਪਣੀ ਮਾਂ ਤੋਂ ਦੂਰ ਨੇ। ਸੁਬਹਾ ਉੱਠਿਆ ਵਾ ਅਤੇ ਉਹਨੇ ਖਿਦਮਤ ਕਰਨੀ ਸ਼ੁਰੂ ਕੀਤੀ ਆ, ਅਤੇ ਜਦੋਂ ਸ਼ਾਮ ਸੁੱਤਾ ਵਾ ਤਾਂ ਮਾਂ ਦੀ ਖਿਦਮਤ ਕਰਦਾ ਸੁੱਤਾ, ਠੀਕ ਹੈ ਨਾ। ਜੇ ਅਗਰ ਕਿਤੇ ਜਾ ਰਿਹਾ ਵਾ ਤਾਂ ਮਾਂ ਨਾਲ ਜਾ ਰਹੀ ਆ, ਮਾਂ ਨੂੰ ਲੈ ਕੇ ਜਾ ਰਿਹਾ, ਕਿ ਜੇ ਅਗਰ ਸ਼ਹਿਰ ਆ ਰਿਹਾ ਤਾਂ ਮਾਂ ਨੂੰ ਲੈ ਕੇ ਆ ਰਿਹਾ, ਅਗਰ ਮਾਂ ਜੁੱਤੀ ਲੈ ਕੇ ਮਾਂ ਨੂੰ ਦੇ ਰਿਹਾ ਤਾਂ ਮਾਂ ਨੂੰ ਨਾਲ ਲੈ ਕੇ ਆ ਰਿਹਾ, ਕੱਪੜੇ ਮਾਂ ਦੇ ਲੈਣੇ ਆ ਤਾਂ ਮਾਂ ਨੂੰ ਨਾਲ ਲੈ ਕੇ ਆ ਰਿਹਾ, ਠੀਕ ਹੈ ਨਾ। ਮਾਂ ਨਾਲ ਆਉਂਦੀ ਵਾ, ਜੁੱਤੀ ਲੈ ਕੇ ਉਹਨਾਂ ਨੂੰ ਦਿੰਦਾ, ਕੱਪੜੇ ਲੈ ਕੇ ਦਿੰਦਾ, ਸਾਰਾ ਕੁਛ ਕਰਦਾ, ਠੀਕ ਹੈ ਨਾ। ਲੇਕਿਨ ਅੱਜ ਇਹ ਚੀਜ਼ ਬੜੀ ਪਰੇਸ਼ਾਨੀ ਲੱਗੀ ਆ, ਠੀਕ ਹੈ ਨਾ। ਅਤੇ ਬਸ ਅੱਲਾ ਖੈਰ ਕਰੀਅਤ ਕਰੇ, ਅੱਲਾ ਖੈਰ ਦਾ ਟਾਈਮ ਲਿਆਵੇ, ਬਾਕੀ ਅਸੀਂ ਫਿਰ ਕਿ ਨਹੀਂ ਨਾ ਲੇਲਾ ਵਰਾ ਜੇ ਹੁਣ, ਅੱਲਾ ਤਾਲਾ ਉਹਨਾਂ ਨੂੰ ਜੰਨਤ ਫਿਰਦੌਸ ਆਲਾ ਮੁਕਾਮ ਦਾ ਫਰਮਾਵੇ, ਠੀਕ ਹੈ। ਅਤੇ ਅੱਲਾ ਤਾਲਾ ਉਹਦੀਆਂ ਆਖਰਤ ਦੀਆਂ ਮੁਸ਼ਕਲਾਂ ਆਸਾਨ ਕਰੇ। ਲੇਕਿਨ ਸਾਰੀ ਜ਼ਿੰਦਗੀ ਉਹਨੇ ਮਾਂ ਬਾਪ ਦੀ ਅਸੀਂ ਅੱਖਾਂ ਨਾਲ ਦੇਖਿਆ, ਜਿਹੜੀ ਕਿਉਂਕਿ ਅਸੀਂ ਉਹਦੀ ਹਾਮੀ ਭਰਾਂਗੇ ਜਿਹੜੀ ਅੱਖਾਂ ਨਾਲ ਦੇਖਿਆ। ਸਾਰੀ ਜ਼ਿੰਦਗੀ ਉਹਨੇ, ਮੈਂ ਸ਼ਹਿਰ ਵਾਲੇ ਮਕਾਨ 'ਚ ਹੁੰਦਾ ਸੀ ਨਾ, ਅਤੇ ਮੇਰੇ ਨਾਲ ਮਸਲਾਂ ਭਾਬੀ ਬੈਠੀ ਸੀਗੀ, ਅਤੇ ਉਹ ਧੀ ਵਾ ਉਹਨਾਂ ਦੀ, ਉੱਥੇ ਆਉਂਦੇ ਹੁੰਦੇ ਸੀ ਨਾ, ਫੁੱਫੀ ਆਉਂਦੀ ਹੁੰਦੀ ਸੀ ਭਤੀਜੇ ਨੂੰ ਮਿਲ ਕੇ, ਮੈਂ ਭਤੀਜਾ ਲੱਗਦਾ, ਠੀਕ ਹੈ ਨਾ, ਭਾਈ ਭਤੀਜਾ ਹੀ ਲੱਗਦਾ, ਮਿਲਣ ਆਉਣਾ, ਧੀ ਨੂੰ ਮਿਲਣ ਆਉਣਾ, ਸਾਨੂੰ ਵੀ ਮਿਲ ਕੇ ਜਾਣਾ, ਠੀਕ ਹੈ, ਉਹਨੇ ਵੀ ਆਉਣਾ ਨਾਲ ਰੇੜੀ 'ਤੇ ਲੈ ਕੇ ਆਉਣਾ, ਅਸੀਂ ਕਹਿਣਾ ਕਿ ਆ ਜਾ ਘਰ ਆ ਜਾ, ਨਹੀਂ ਬਾਹਰ ਰੇੜੀ 'ਤੇ ਬੈਠਾ, ਖੋਤਾ ਨਾ ਕਿਤੇ ਨਿਕਲ ਨਾ ਜਾਵੇ, ਭੱਜ ਨਾ ਜਾਵੇ, ਨਹੀਂ ਭਾਜੀ ਆ ਜਾ ਕਿਤੇ ਨਹੀਂ ਜਾਂਦਾ ਹੈਗਾ, ਬੰਨ ਦੇ, ਨਹੀਂ ਪੁੱਤ ਕੋਈ ਨਹੀਂ ਮੈਂ ਇੱਥੇ ਬੈਠਣਾ, ਠੀਕ ਹੈ ਨਾ, ਚਾਏ ਦੇਣੀ, ਬਿਸਕੁਟ ਦੇਣੇ, ਉਹਨੇ ਰੇੜੀ 'ਤੇ ਬਹਿ ਕੇ ਖਾ ਲੈਣੇ ਬਾਅਦ ਟਾਈਮ, ਠੀਕ ਹੈ ਨਾ, ਕਿਉਂਕਿ ਖੋਤਾ ਸੀਗਾ, ਖੋਤਾ ਜਿਹੜਾ ਨਾ ਛੁੱਟ ਜਾਂਦਾ, ਫਿਰ ਉਹ ਭੱਜ ਨਹੀਂ ਸਕਦਾ, ਮਗਰ ਭੱਜ ਨਾ ਟਿਕ ਕਿਤੋਂ ਫੜਨਾ, ਠੀਕ ਹੈ, ਅਤੇ ਮਾਂ ਦੇ ਨਾਲ ਨਾਲ ਰਹਿਣਾ, ਠੀਕ ਹੈ ਨਾ। ਅਤੇ ਅੱਲਾ ਤਾਲਾ ਇਹੋ ਜਿਹੇ ਪੁੱਤ ਹਰ ਮਾਂ ਨੂੰ ਦੇਵੇ, ਸਾਡੀ ਦੁਆ ਵਾ ਅੱਜ, ਯਕੀਨ ਕਰੋ ਸਾਡੀ ਦੁਆ ਇਸ ਗੱਲ ਦੀ ਕਿ ਹਰ ਮਾਂ ਨੂੰ ਇਹੋ ਜਿਹੇ ਪੁੱਤ ਦੇਵੇ ਜਿਹੜੇ ਸਾਰੀ ਜ਼ਿੰਦਗੀ ਆਪਣੇ ਮਾਂ ਬਾਪ ਦੀ ਖਿਦਮਤ 'ਚ ਕੱਢ ਦੇ। ਅੱਲਾ ਤਾਲਾ ਉਹਨੂੰ ਜਿੰਨਾ ਫਿਰਦੌਸ ਆਲਾ ਮੁਕਾਮ ਤਾ ਫਰਮਾਵੇ। ਹੁਣ ਮੈਂ ਨਾ ਜਾਣਾ ਵੀ ਹਾਂ, ਅਤੇ ਹੁਣ ਮੈਂ ਜ਼ਰਾ ਬੇਗਮ ਸਾਹਿਬਾ ਨਾਲ ਵੀ, ਬੇਗਮ ਸਾਹਿਬਾ ਕਹਿੰਦੀ ਕੱਪੜੇ ਬਦਲ ਕੇ ਜਾ, ਕੱਪੜੇ 2 ਦਿਨ ਹੋ ਗਏ ਪਾਏ, ਕੱਪੜੇ ਸਾਫ਼ ਹੀ ਨਜ਼ਰ ਆਉਂਦੇ ਹੋਣੇ ਕੈਮਰੇ ਦੇ ਵਿੱਚ, ਲੇਕਿਨ ਸਾਫ਼ ਨਹੀਂ ਹੈਗੇ, 2 ਦਿਨ ਹੋ ਗਏ ਵਾ। ਮੈਂ ਨਾ ਮਸਲਣ ਨਾ ਪਾ ਕੇ ਨਾ ਇਹਦੇ ਨਾਲ ਵੀ ਮਸਲ ਪਾਇਆ ਪੂਜਾ ਉਹ ਕੀਤਾ ਵਾ, ਮਸਲਣ ਉਹ ਲਾ ਕੇ ਨਾ ਸਾਈਡ 'ਤੇ, ਉਹ ਕਹਿੰਦੀ ਬਦਲ ਕੇ ਜਾ, ਮੈਂ ਕਹਿੰਦੀ ਇੱਦਾਂ ਹੀ ਠੀਕ ਆ ਬਸ, ਕੋਈ ਨਹੀਂ। ਅਤੇ ਖੁਸ਼ੀ ਇਹਨੂੰ ਖੁਸ਼ੀ ਚੜੀ ਹੋਈ ਵੀ ਕਹਿੰਦਾ ਵੀ ਮੈਂ ਆਪਣੀ ਪੁੱਪੋ ਨੂੰ ਉਹਨਾਂ ਦਾ ਦੱਸਣਾ ਵਾ ਕਿ ਮੈਂ ਫਸਟ ਆਇਆ। ਮੈਂ ਕਿਹਾ ਚੱਲ ਪੁੱਤ ਤੂੰ ਪਹਿਲੇ ਦੱਸ ਲਾ, ਠੀਕ ਹੈ ਨਾ, ਹੁਣ ਇਹ ਤਾਂ ਬੱਚੇ ਇਹਨਾਂ ਨੂੰ ਤਾਂ ਨਹੀਂ ਪਤਾ ਹੈਗਾ, ਠੀਕ ਹੈ ਨਾ, ਇਹ ਤਾਂ ਭੋਰਾ ਭੋਰਾ ਵਾ, ਠੀਕ ਹੈ ਨਾ, ਕਿ ਇਹਨਾਂ ਦਾ ਚਾਚੂ ਇਸ ਦੁਨੀਆਂ ਤੋਂ ਚਲਾ ਗਿਆ ਵਾ, ਠੀਕ ਹੈ ਨਾ, ਚਾਚੂ ਹੀ ਲੱਗਦਾ ਸੀ ਇਹਨਾਂ ਦਾ, ਇਹ ਤਾਂ ਬੱਚੇ ਹਲੇ, ਠੀਕ ਹੈ ਨਾ, ਲੇਕਿਨ ਸਾਨੂੰ ਪਤਾ, ਠੀਕ ਹੈ ਨਾ, ਸਾਨੂੰ ਮੇਨ ਚੀਜ਼ ਚਾਚੂ ਵੀ ਇੱਕ ਸਾਈਡ 'ਤੇ ਰਹਿ ਗਿਆ,
ਫਾਨੀ ਹੈ, ਦੁਨੀਆ ਫਾਨੀ ਹੈ, ਚਲੋ ਚਲੀ ਦਾ ਮੇਲਾ ਵਾ, ਇੱਥੇ ਕਿਸੇ ਨੇ ਨਹੀਂ ਬਹਿਣਾ। ਅੱਜ ਹਰ ਦਿਨ ਕੋਈ ਨਾ ਕੋਈ, ਕੋਈ ਨਾ ਕੋਈ ਤੁਰਿਆ ਆਏ, ਆਈ ਚਲਾਈ ਦਾ ਮੁਕਾਮ, ਠੀਕ ਹੈ ਨਾ, ਕੋਈ ਆ ਰਿਹਾ ਕੋਈ ਜਾ ਰਿਹਾ, ਕੋਈ ਆ ਰਿਹਾ ਕੋਈ ਜਾ ਰਿਹਾ, ਠੀਕ ਹੈ ਨਾ, ਇਹ ਆਈ ਚਲਾਈ ਦਾ ਮੁਕਾਮ, ਠੀਕ ਹੈ। ਲੇਕਿਨ ਇਹਨਾਂ ਨੂੰ ਇਸ ਚੀਜ਼ ਦਾ, ਸਾਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਹੋਇਆ ਕਿ ਮਾਂ ਦਾ ਆਸਰਾ ਜੇ ਟੁੱਟ ਗਿਆ, ਠੀਕ ਹੈ। ਚਲੋ ਅੱਛਾ, ਅੱਲਾ ਖੈਰ ਕਰੇ, ਅਸੀਂ ਇੱਥੇ ਐਂਡ ਕਰਦੇ ਬਲੋਗ, ਜ਼ਰਾ ਲੰਮਾ ਹੋ ਰਿਹਾ ਵੀਡੀਓ, ਠੀਕ ਹੈ ਨਾ, ਬਲੋਗ ਤਾਂ ਨਹੀਂ ਸੀ ਸਾਡੀ, ਇਹ ਵੀਡੀਓ ਹੀ ਸੀਗੀ, ਠੀਕ ਹੈ ਨਾ। ਬਲੋਗ ਇਨਸ਼ਾਅੱਲਾ ਹੁਣ ਜਾਵਾਂਗੇ, ਉੱਥੇ ਜਾ ਕੇ ਫਿਰ ਬਲੋਗ ਵੀ ਤਿਆਰ ਕਰਾਂਗੇ, ਠੀਕ ਹੈ ਨਾ, ਔਰ ਇਨਸ਼ਾਅੱਲਾ ਅਗਲੇ ਬਲੋਗ ਦੇ ਵਿੱਚ ਦਿਖਾਵਾਂਗੇ ਵੀ, ਠੀਕ ਹੈ ਨਾ, ਅਤੇ ਫੁੱਫੋ ਨਾਲ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਮਤਲਬ ਜਾ ਕੇ ਦੁਆ ਸਲਾਮ ਕਰਾਂਗੇ, ਫੁੱਫੋ ਨਾਲ ਵੀ ਮਿਲਾਂਗੇ। ਲੇਕਿਨ ਉੱਥੇ ਇਹੋ ਜਿਹੀ ਕੰਡੀਸ਼ਨ ਤਾਂ ਨਹੀਂ ਹੋਣੀ, ਲੇਕਿਨ ਹਾਮੀ ਨਹੀਂ ਭਰਦਾ ਹੈਗਾ, ਲੇਕਿਨ ਅਗਰ ਜੇ ਕੋਈ ਮਸਲਾ ਹੋਇਆ ਤਾਂ ਮਿਲਾਂਗੇ, ਜੇ ਅਗਰ ਨਹੀਂ ਤਾਂ ਫਿਰ ਆਪ ਹੀ ਮਿਲ ਕੇ ਆ ਜਾਵਾਂਗੇ, ਕਿਉਂਕਿ ਫਿਰ ਰਾਤ ਸੁਣਾ, ਠੀਕ ਹੈ ਨਾ, ਅਤੇ ਰਹੀ ਜ਼ਿੰਦਗੀ ਇਨਸ਼ਾਅੱਲਾ, ਹੁਣ ਅਗਲੇ ਬਲੋਗ 'ਚ ਮਿਲਦੇ ਹਾਂ ਰੱਬ ਸੋਹਣੇ ਦੇ ਹਵਾਲੇ, ਠੀਕ ਹੈ ਨਾ, ਅਤੇ ਤਿਆਰੀ ਕਰਾਂ ਜਾਂ ਰਹਿਣ ਦਵਾਂ ਯਾਰ, ਦੱਸ ਜੀ ਪਾ ਕਰ ਲਓ, ਤਾਂ ਕੱਪੜੇ ਠੀਕ ਹੀ ਆ, ਪੁੱਤ ਪੋਤ ਕੀ ਤਾਂ ਜਾਣਾ, ਹੈ ਪਾ, ਠੀਕ ਆ, ਹੈਂ ਠੀਕ ਆ, ਚਲੋ ਅੱਲਾ ਖੈਰ ਕਰੇ, ਅੱਲਾ ਹਾਫਿਜ਼, ਅੱਲਾ ਹਾਫਿਜ਼।